रहमानिर्रहीम अस्सलामु अलैकुम वेख रहे हो तुसी अपना करनाणा चैनल ते मैं तुहाडा मेज़बान हाजी इरफान भरावां वास्ते रोजाना दी नवीं दी नवीं वीडियो लैके आवी दा इंशाल्लाह उम्मीद करना कि वीडियो तुहाडे पसंद आउंदी है तुसी लाइक भी करदे हो शेयर भी करदे हो। सब तो पहला अपने चैनल नूं करना सबसक्राइब ते बैल आइकान का बटन जरूर दबाना ताकि साडी नवीं वीडियो जिहड़ी है तुहाडे तक आसानी पहुँच सके। वीडियो इस तरह जिहड़ी बनाउण लगा नवा चेहरा है नवा ही बंदा है मेरे नाल खड़े है पिंड लोकेशन जिहड़ी है ना लाले मूसे दी खारियां दे डिंगे रोड अपना तुसी जाना ना जी टी रोड ते रस्ते विच जनाब आउंदा ठीकरियां मोड़ दी जिहड़ा गलियाणे नूं रोड निकलदा है उत्थों निकलदिआं साल अगे ही थोड़ा बिल्कुल पिंड है आकिया चौधरी जका भाई रन्ना दा नां है मेरे नाल खड़े ने डंगर ने ना कोई चार दो मजा इन्होंने कहा जी असी उधर जू दिया जाके आंदियां ने अल्लाह पाक इन्होंने सेहत दे तंदरुस्ती दे जिस तरह सच बोलते ने पे वीडियो की पहला बनाने की शुरू यही गल की अल्लाह पाक सारे भरावों को हिम्मत भी दे सच बोलन की तफीक भी दे और जिस वक्त अल्लाह के नाल लगाओ हो जाए ना आजी अब्दुल मालिक साहब मेरे को बैठे ने मैं आप दी नाल मुलाकात सारे भरावों की भी करवाना कोई चंद महीने पहला उन्होंने मुलाकात हुई है एक शाम के डेरे से लांबड़े घर ने उन्होंने इन्हों उन्हों का कोई तलक है खूनी रिश्ते का ए हाजी साहब कहते हैं कि मैं पता लगे हाजी जी तुम आवना तो मैं दसिया अपना चोई साहब ने तो मैं ना आख्या चलो हाजी रहा मुलाकात भी करनी है ना हाजी साहब कोई लाइव अज ना कोई गल जो वीडियो से भी वेखते हैं ना भी बाकी नाले मुलाकात करनी है तो ना इन्हों को थोड़ी जी ना थोड़ी जी तबलीक कराया करो मैं क्या हाजी साहब हर वीडियो भी अल्लाह के हुक्म नाल करी दी है तो अगू भी करदिया रहना है। हजरत हारस बिन नमान आप ने ना एक घोड़ी का बच्चा जड़ा ना खरीदया खरीद के उन्होंने पालिया तैयार कर लिया मुख्त सार करना हालांकि शार्ट टाइम है इतना टाइम नहीं आप दिया बच्चे ने इतों तक कहा कि अबू जान साढ़े ना मन शक है तुम्हें घोड़ी का बच्चा प्यारा है इतों तक उन्होंने अपने सहाबी रसूल ने उन्होंने बच्चों ने उन्होंने कहा लेकिन उन्होंने जनाब एक दिन घोड़ी जिदा बच्चा फड़िया तो सीधा वो जरा जवान किया बड़े लाड़ नाल पालिया गरीब आदमी आ कोले शह को नहीं आई उन्हें कहा या रसूल अल्लाह है जिहड़ा ना नजराना अल्लाह की राह विच ये मैं तुहाडे हवाले किया नबी पाक सल्लम ने फरमाया कबूल कर लिया तोहफा आप घर चले गए सहाबी रसूल हजरत हारस बिन नमान आप का बेटा हजरत जैद हारस आ गया बिन हारस आपने जनाब वो बच्चा जिहड़ा ना उहदे बच्चे नूं दे छड़िया कि सानू कि नहीं तोहफा लभ्या यार तैनू भी तोहफा बड़ा प्यारा हा उहदे पिओ नूं भी उन्होंने जनाब नबी पाक सल्लम ने यह फिर तुहाडे सामने ने नमूना कि आप जानते हैं कि यार हारस नूं बड़ा प्यारा अबाने नाल उहदे बच्चे नूं दे सड़े चलो उहदे सामने जे रवे अल्लाह की राह विच देण वास्ते साडे कोले 10 रुपए ने हाँ कोई कार्ड आ जाए दुनियादारी का नक रखण वास्ते उहदे वास्ते 1000 रुपया खुदारा अल्लाह पाक तुहानूं सारे भरावां नूं हदायत दे जिन्हां कोल है ने अल्लाह पाक होर भी दे जे पर जिथे हक बनता ना जिहड़ा कम आवना वो यही जे जिथे 10 रुपए देंदे हो ना जिथे 1000 रुपए देंदे उत्थे 15 भावें दे लो 20 दे लो 1000 इधर दे लो तुहाडा फायदा है अल्लाह पाक सारियां नूं हिम्मत दे तफीक दे सच बोलण दी आई साहब सुणदे हो पे इन्हां नूं दुध सही दसण सूए सही दसण रकम सही भरावां कोलों लैंदे ने जिहड़ा ओह भरा उत्थे बह के इन्हां ते माण करदे ने उसे माण ते इन्हां नूं डंगर उंजां दा जाणा चाहीदा है मैं ते दुआ करना चौधरी जका साहब अस्सलाम वालेकुम की हाल है जनाब ठीक ठाक शुक्र कदों दा वेखदे हो पे सिलसिला हाजी रहना दे कहने दे वेखिया जे या पहला दा ही बड़े अरसे दा देखने आ तुसी बड़े अरसे दा पे वेखदे हो फिर किस तरह याद कीता जे बस देखदे आ रवि दा शाम साहब दी वीडियो भी और भाई मुदसर साहब दी भी ते जानवर ल्यांदे भी ने उहनां कोलों जी जी मैं चलो आप साथ हुण जका अपना जेड़ा शुरू करो ते काम के पहली वीडियो आखरी नहीं इंशाल्लाह करांगे जनाब पहला नंबर पैकेज भरावां नूं ਇਨਫਰਮੇਸ਼ਨ ਪ੍ਰੋਗਰਾਮ ਦਾ ਦਿਓ ਮੱਝਾਂ ਜੀ ਦੋ ਚੰਗੀਆਂ ਨੇ ਚੋਈ ਸਾਹਿਬ ਕੋਲੇ ਜੂ ਦੀਆਂ ਕਿ ਪਹਿਲਾਂ ਉਹ ਵਹਾ ਲਈਏ ਜੀ ਕਿਹੜਾ ਹੋ ਜੀ ਨਹੀਂ ਟੋਡਾ ਜ਼ੇਨ ਜਿਸ ਤਰ੍ਹਾਂ ਮੰਨਦਾ ਚਲੋ ਨਿੱਕੀ ਵਹਾ ਲਓ
जी माए नंबर एक फरमैशी अपना जे अपना भाई जका कदों दी सुई जमा जे इनो भाई साहब को 3.5 महीने हो गए साढ़े 3 महीने बच्चा की सु मगर मगर कट्टी सु मगर कट्टी है मगर कट्टी है साढ़े 3 को महीने हो गए ने सुई नु कपड़ियां दी उंजी ने भूख दी वजह दी या कोई बीमारी शारी सु बीमारी शमारी कोरी सोच मज लिसी है शाम को शाम को ਤਾਰਾਂ ਕਿੰਨੀਆਂ ਕੋਈ ਸੁਜਣੀਆਂ ਹੁਣ ਦਿੰਦੀ ਹੈ ਵੀ ਹਾਂ ਤੋਂ 6 ਕਿਲੋ 6 ਕਿਲੋ ਦੋਹਾਂ ਟਾਈਮਾਂ ਦੀਆਂ ਦੋਹਾਂ ਟਾਈਮਾਂ ਦੀਆਂ ਠੀਕ ਹੈ ਮਗਰ ਕੱਟੀ ਸੂ ਮਗਰ ਕੱਟੀ ਸੂ ਕੀ ਲੈ ਲੈਣਾ ਜੋ ਜ਼ਿਲ੍ਹਾ ਗੁਜਰਾਤ ਤਹਿਸੀਲ ਖਾਰੀਆਂ ਆ ਸਭ ਇਹਦਾ 1,35,000 ਰੁਪਏ 1,35,000 ਰੁਪਏ ਜੀ ਮਗਰ ਇਹਦੇ ਕੱਟੀ ਵੀ ਆਇਆ ਸੂਆ ਕਿਤਮਾ ਸੂਈ ਜੇ ਸੂਆ ਤੀਜਾ ਸੂਈ ਜੇ ਤੀਜਾ ਜਾ ਅੱਛਾ ਤੀਜਾ ਸੂਆ ਸੂਈ ਹੈ ਇਹ ਬਣੀ ਛਣੀ ਤੇ ਕੋਈ ਨਾ ਨਾ ਕੋਈ ਬਣੀ ਕੋਈ ਨਹੀਂ ਠੀਕ ਹੈ ਲਿਆਓ ਜੀ ਮਾਏ ਨੰਬਰ 2 ਆਮੇ ਕੋਲ ਮੈਂ ਕਿੰਨੇ ਕੁ ਦਿਹਾੜੇ ਆਪਣਾ ਭਾਈ ਜਕਾ ਕੱਢ ਦੀਜੇ ਅਸਾ ਮਾਝ ਅਲੀ ਕੋ 14-15 ਦਿਹਾੜੇ ਕੱਢ ਦੀਜੇ 14-15 ਯਾ ਮਾਝ ਹੈ ਵੀ ਸਾਡੀ ਘਰ ਦੀ ਹੈ ਛੋੜੇ ਘਰ ਦੀ ਘਰ ਦੀ ਮਾਝ ਅੱਗੇ ਦੋ ਸੂਏ ਸੇ ਮਾਝ ਚੁੰਗੀ ਹੈ ਉਹ ਤੀਜੇ ਸੂਏ ਮਾਝ ਨੂੰ ਸੋਣਾ ਤੀਜੇ ਸੂਏ ਜਾ ਸਹੀ ਹੈ ਤੀਜੇ ਸੂਏ ਸੋਣਾ ਸੂ ਜਾ ਬਿਲਕੁਲ ਲੋ ਜੀ ਜਕਾ ਸਾਹਿਬ ਜਿਹੜਾ ਸੂਆ ਤੁਸੀਂ ਘਰ ਚੁੰਗੇ ਆ ਇਹਦਾ ਪਿਛਲਾ ਉਹਦਾ ਕੀ ਰਿਕਾਰਡ ਹੈ ਇਸ ਝੋਟੀ ਦਾ ਅੱਜ ਸਰ 12-13 ਕਿਲੋ ਕੁਝ ਪੱਕਾ ਕਰਦੇ ਰਹੇ ਕਹਿੰਨ ਨੂੰ ਮਾਨ 16 ਸਾਰਾ ਕਹਿੰਦੀ ਜਿਹੜਾ ਕਰਦੀ ਹੋਈ ਕਰਨੀ ਚਾਹੀਦੀ ਨਾਮ ਕੀ ਸੂ ਮਿਲਣ ਦਾ ਮਾਝ 4-8 ਮਹੀਨੇ ਮਿਲਦੇ ਜੇ 8 ਮਹੀਨੇ ਜੀ ਆਪੂ ਹੀ ਛੱਡ ਦਿਓਗੇ ਆਪੂ ਹੀ ਛੱਡ ਜਾਂਦੇ ਭਾਵੇਂ ਪਾ ਤੇ ਆ ਜਣੀ ਇਹਨੇ ਨਹੀਂ ਸਾਥਣਾ ਤੁਸੀਂ ਆਪ ਛੱਡ ਆਪ ਸਹੀ ਹੈ ਯਾਨੀ ਕਿ 8 ਮਹੀਨੇ ਬਣ ਕੇ ਮਿਲਦੀ ਹੈ ਜਾਂ ਬਣਨ ਦੀ ਪਹਿਲਾਂ ਬਣ ਕੇ ਮਿਲਦੀ ਹੈ ਬਣ ਕੇ ਮਿਲਦੀ ਬਣ ਚਾਲੀਏ ਵਿੱਚ ਧਮਾਨ ਵੀ ਜਾਂਦੀ ਹੈ ਜਾਂ ਠਹਿਰ ਕੇ ਬਣਦੀ ਬਿਲਕੁਲ ਬਣ ਜਾਂਦੀ ਹੈ ਚਾਲੀਏ ਵਿੱਚ ਜੀ ਬਣ ਜਾਂਦੀ ਹੈ ਅੱਛਾ ਹੁਣ ਕੀ ਡਿਮਾਂਡ ਕਰਦੇ ਹੋ ਜੀ ਫਿਲਹਾਲ ਇਸ ਟਾਈਮ ਹੁਣ ਆ ਸਭ ਇਸ ਟਾਈਮ ਦਾ ਸਮਾਜ ਦੀ ਡਿਮਾਂਡ ਜਿਹੜੀ ਹੈ ਨਾ 2,40,000 ਰੁਪਏ ਪੈਂਦੀ 2,40,000 2,40,000 ਰੁਪਿਆ ਤੀਸਰਾ ਸੂਆ ਤੀਸਰਾ ਸੂਆ ਖੋਲੋ ਜੀ ਮਾਏ ਨੰਬਰ ਅੱਗੇ ਆ ਗਈ 3 ਐ ਮਾ ਜੂ ਦੀ ਦੋਵੇਂ ਜੋੜੀ ਜੂ ਦੀ ਪੱਕੀ ਜਾ ਪੱਕੀ ਦੇ ਇਹਦਾ ਸੂਆ ਕੀ ਜੇ ਇਹਦਾ ਤੀਜਾ ਸੂਆ ਸੋਈ ਜੇ ਤੀਜਾ ਸੂਆ ਜਾ ਇਹ ਬੱਚਾ ਕਦੋਂ ਹੋਇਆ ਇਹਦਾ ਅੱਜ ਸਾਹਿਬ ਇਹ ਮਾ ਜਿਹੜਾ ਸੂਈ ਨੂੰ ਹੋਇਆ ਨੇ 12 ਦਿਹਾੜੇ 12 ਦਿਹਾੜੇ 12ਵਾਂ ਦਿਹਾੜਾ ਸੋ ਇਹ ਮੈਲ ਨਹੀਂ ਸੁੱਟੀ ਮੈਲ ਸੁੱਟਦੀ ਵੀ ਰਾਤੇ ਸੁੱਟਦੀ ਵੀ ਸੁੱਟਦੀ ਠੀਕ ਹੈ ਇਹ ਬੱਚਾ ਜੇ ਤੁਹਾਡੇ ਕੋਲੇ ਆ ਕੇ ਮੋਇਆ ਕੇ ਪਿਛੇ ਹੀ ਅੱਜ ਸਾਹਿਬ ਉੱਥੇ ਦੀ ਮਾ ਜਿਹੜੀ ਲਈਏ ਸੂਈ ਉੱਥੇ ਦਿਹਾੜੇ ਸੂਈ ਸਾਡੇ ਉੱਥੇ ਹੁੰਦੇ ਹੀ ਜੀ ਮਾ ਜਿਹੜੀ ਆਂਦੀ ਆਂਦਾ ਗੱਡੀ ਜਾਂਦਾ ਗਾਂਟ ਹੈ ਵੀ ਮਾ ਜਿਹੜੇ ਉੱਤੇ ਅੱਛਾ ਕੱਟੀ ਦੇ ਉੱਤੇ ਕੱਟੀ ਮਾਰ ਦੇ ਸਹੀ ਹੈ ਹੁਣ ਮਿਲਣ ਦਾ ਕੀ ਸਵਾਦ ਹੈ ਬੜੀ ਚੋਕਰ ਸੱਟੋ ਤੇ ਮਾ ਚੋਲੋ ਚੋਕਰ ਸੱਟੋ ਕਿੰਨਾ ਕੁ ਦੁੱਧ ਦਿੰਦੀ ਹੈ ਪੀ ਅੱਜ ਸਾਹਿਬ ਦੁੱਧ ਤੇ ਫਿਰ ਕਹਿਣ ਨੂੰ ਜਿੰਨਾ ਮਰਜ਼ੀ ਪੇ ਕਰੀਏ ਨਾ 14 ਲੀਟਰ ਦੁੱਧ ਪੱਕਾ ਮਾ ਦਿੰਦੀ ਹੈ ਤਸੱਲੀ ਕੋ ਕਰ ਲੈ ਠੰਡਾ 2 ਟਾਈਮ ਚੋਏ 3 ਟਾਈਮ ਚੋਏ 2 ਦਿਹਾੜੇ ਚੋਏ ਤਸੱਲੀ ਕਰ ਲੈ ਤਸੱਲੀ ਕਰ ਲੈ ਕੋਈ ਫਿਕਰ ਹੈ ਜੀ ਨਹੀਂ ਗਾ ਨਾ ਫਿਕਰ ਵਾਲੀ ਗੱਲ ਥਣਾ ਦੀ ਚੋਹਾਂ ਦੀ ਪਾਸ ਹੈ ਬਿਲਕੁਲ ਪਾਸ ਹੈ ਸਾਫ ਹੈ ਬਿਸ਼ੱਕ ਥਾਪੜਾ ਮਾਰ ਕੇ ਬਹਿ ਜਾ ਸੂ ਇੰਜੀ ਗੱਲ ਠੀਕ ਹੈ ਬਿਸ਼ੱਕ ਚੋਹਾਂ ਮਾਏ ਨੂੰ ਕੋਈ ਟੈਨਸ਼ਨ ਨਹੀਂ ਮਾਏ ਦੀ ਫਿਕਰ ਕੋਨੀ ਠੀਕ ਹੈ ਆਪਣਾ ਤਸੱਲੀ ਕਰ ਲੋ ਕੀ ਡਿਮਾਂਡ ਕਰਨੇ ਹੋ ਆਪਣਾ ਚੋਈ ਜ਼ਕਾ ਪਿੰਡ ਹਾਕੀਆ ਅੱਜ ਸਾਹਿਬ ਹੈ ਮਾਜ ਤੇ ਜੇ ਜਾ ਜੀਂਦਾ ਤਾਂ ਮਾਜ ਤੇ ਪੂਰੀ 3.5 ਲੱਖ ਦੇ ਜੀ ਜਾ ਵਾਸਤੇ ਮਾਜ ਨੂੰ ਥੋੜਾ ਜਿਹਾ ਰੋਗ ਲੱਗ ਗਿਆ ਹੁਣ 2,55,000 ਦਾ ਮਾਜ ਲੋ ਜੀ 2,55,000 50 ਤੇ 5 55 2,55,000 5,000 ਘੱਟ 260 ਬਣਦਾ ਹੈ ਖੋਲੋ ਜੀ ਮਾਜ ਨੰਬਰ 4 ਆਖਰੀ ਠੀਕ ਹੈ ਮਾਜ ਨੰਬਰ 4 ਜ਼ਾਨ ਹੋ ਲੈਣ ਦੇ ਜੀ ਨੰਬਰ 4 ਹਾਂ ਜੀ ਜ਼ਕਾ ਸਾਹਿਬ ਮਾਜ ਕੇ ਜਿਹਦੀ ਗੱਲ ਸੁਣਾਓ ਦੂਜੇ ਨੇ ਪਹਿਲਾਂ ਨੇ ਕੀ ਹਿਸਾਬ ਕਿਤਾਬ ਮਾਜ ਦੇ ਦੂਜੇ ਸੂਏ ਦੂਜੇ ਸੂਏ ਦੂਜੇ ਸੂਏ ਸੋਈ ਹੈ ਕਿਹੜੇ ਵੇ ਸੂਈ ਜੇ छे दंद बहा सड़ पर कट्टा सू कट्टी मगर कट्टा सू ਤੰਦਰੁਸਤੀ ਦੇ ਮਾਜ ਦੀ ਗੱਲ ਸੁਣਾਓ ਕਿੰਨੇ ਦੀ ਮਾਜ ਦੇ ਸੁਣੋ ਦੇ ਮਾਜ ਜਿਹੜਾ ਨਾ 2,60,000 ਦੀ 60 ਵੱਡੀ 55 ਦੀ 60 ਦੀ ਠੀਕ ਹੈ ਮਗਰ ਕੱਟਾ ਸੂਈ ਜਨਾਬ ਸਵੇਰ ਕੋ 9 ਵਜੇ ਨਾਲ ਠੀਕ ਹੈ ਥਣ ਫਾਲਾ ਵੇਖ ਲਓ ਜੀ ਚੈੱਕ ਕਰ ਲਓ ਬਾਕੀ ਚਵਾਈ ਸ਼ਾਈ ਚਵਾਈ ਬੜੀ ਸੋਹਣੀ ਹੈ ਧਾਰ ਬੰਗਾ ਸੰਗੇ ਦੀ ਕੋਈ ਜ਼ਰੂਰਤ ਨਹੀਂ ਲੋੜ ਹੀ ਕੋਈ ਨਹੀਂ ਲੋੜ ਠੀਕ ਹੈ ਇਹਨੂੰ ਨਾ ਕੱਟੇ ਨੂੰ ਛਾਵੇਂ ਕਰੋ ਤੇ ਅਗਲੀ ਗੱਲ ਹੈ ਮਾਜ ਦੀ 260 ਇਹਨੇ ਫਾਈਨਲ ਕੋ ਪਿਆਰ ਮੁਹੱਬਤ ਹੋ ਜਾਏਗਾ ਫਿਰ ਹੁਣ ਪਿਆਰ ਮੁਹੱਬਤ ਕੋਈ ਹੋ ਜਾਏਗਾ ਜਾਂ ਤੇ ਜਿਹੜੀ ਪਹਿਲੇ ਨੰਬਰ ਦੇ 35 ਵਾਲੀ ਵਿਖਾਈ ਜੇ ਜਾਂ ਉਹਦੇ ਜੀ ਵੀ ਹੋ ਜਾਏਗਾ ਉਹਦੇ ਜੀ ਹੋ ਜਾਏਗਾ ਹੋ ਜਾਏਗਾ ਠੀਕ ਹੋ ਗਿਆ ਲੋ ਜੀ ਮੱਝਾਂ ਨੇ 4 ਉਹ ਮਾਜ ਦੀ ਕੱਟੀ ਵੀ ਲਾ ਲਓ ਕੱਟੀ ਲਿਆ ਔਰ ਮੁੜਿਆ ਮਾਜ ਉਸ ਦਾ
ਜਿਹੜੀ ਪਹਿਲੇ ਨੰਬਰ ਵਾਲੀ ਵਿਖਾਈ ਹੈ। ਆਈ ਸਾਹਿਬ ਆਹ ਥੋੜਾ ਜਿਹਾ ਜ਼ਰਾ ਜ਼ਰੂਰ ਕਰੋ। सिगरेट साड़ छोड़ो अस्सलाम वालेकुम आई साहब। वालेकुम सलाम आई साहब, बड़ी मेहरबानी, बहुत शुक्रिया शुक्रिया अदा करा कि जिन्हां नूं पता लगे लांबड़ियां दी तुसी ਕਾਹ ਕੋਲ ਮੈਂ ਆਉਣਾ ਤੁਸੀਂ ਆਏ ਹੋ। ਬੜੀ ਮਿਹਰਬਾਨੀ ਜੀ ਆਈ ਸਾਹਿਬ, ਅੱਲਾਹ ਪਾਕ ਤੁਹਾਨੂੰ ਖੁਸ਼ ਰੱਖੇ। ਬੜੇ ਅਰਸੇ ਤੋਂ ਤੁਹਾਨੂੰ ਮਾਸ਼ਾਅੱਲਾ ਆਵਾਜ਼ ਕਰ ਰਹੇ ਹਾਂ ਯੂਟਿਊਬ 'ਤੇ, ਅਤੇ ਬੜੀ ਖੁਸ਼ੀ ਹੋਈ ਹੈ ਤੁਹਾਨੂੰ ਮਿਲ ਕੇ। ਪਹਿਲੇ ਵੀ ਇੱਕ ਦਫ਼ਾ ਮੁਲਾਕਾਤ ਹੋਈ ਸੀ ਸ਼ਾਮ ਦੇ ਡੇਰੇ 'ਤੇ। ਆਈ ਸਾਹਿਬ ਚੈਨਲ ਦੇ ਹਵਾਲੇ ਨਾਲ ਕੋਈ ਜੀ ਮਾਸ਼ਾਅੱਲਾ ਤੁਹਾਨੂੰ ਪਹਿਲੇ ਸਭ ਤੋਂ ਮੈਂ ਮੁਬਾਰਕਬਾਦ ਪੇਸ਼ ਕਰਨਾ। ਮਾਸ਼ਾਅੱਲਾ ਤੁਸੀਂ ਸਾਡੇ ਸਬਸਕ੍ਰਾਈਬਰ ਜਿਹੜੇ ਲੱਖ ਤੋਂ ਟੱਚ ਕਰ ਲਿਆ, ਮਾਸ਼ਾਅੱਲਾ ਲੱਖ ਤੋਂ ਐਕਸੀਡ ਕਰ ਗਏ ਸਾਹਿਬ। ਪਹਿਲੀ ਤਾਂ ਗੱਲ ਹੈ ਕਿ ਤੁਹਾਡੀਆਂ ਦੁਆਵਾਂ ਮੁਹੱਬਤਾਂ ਅਤੇ ਚਾਹਤ, ਔਰ ਉਸ ਮੁਬਾਰਕਬਾਦ ਦਾ ਮੈਂ ਇਕੱਲਾ ਮੋਸਤੇਕ ਨਹੀਂ, ਤੁਸੀਂ ਸਾਰੇ ਸਬਸਕ੍ਰਾਈਬਰ ਦੀ ਮੁਬਾਰਕਬਾਦ। ਦੇਖੋ ਜੀ, ਇੱਕ ਨਾਲ ਦੋ, ਦੋ ਨਾਲ ਤਿੰਨ, ਜੇ ਮੈਂ ਇਕੱਲਾ ਇਹਨਾਂ ਦੀਆਂ ਵੀਡੀਓ ਛੜੀਆਂ ਬਣਾਉਂਦਾ ਨਾ, ਤੇ ਵਪਾਰੀ ਅੱਜ ਸਮਝੋ ਪਿਆ ਹੋਵੇ ਦਾ ਵਿੱਚ 100 150 200 ਹੋ ਗਿਆ। ਬਿਲਕੁਲ ਤੇ 200 ਵਪਾਰੀਆਂ ਨਾਲ ਤੇ ਫਿਰ 200 ਤੱਕ ਰਹਿਣਾ। ਜੀ ਬਿਲਕੁਲ, ਐਗਜ਼ੈਕਟਲੀ ਅਸਲ ਗੱਲ ਹੈ ਇਹ। ਤੇ ਬੜੀ ਮਿਹਰਬਾਨੀ, ਮੈਂ ਤੁਹਾਡੇ ਚੈਨਲ ਦੇ ਥਰੂ ਮੈਂ ਸਾਰੇ ਭਰਾਵਾਂ ਨੂੰ ਇੱਕ ਮੈਸੇਜ ਦਿਆਂਗਾ ਜੀ, ਖਾਓ ਮਾਲ ਡੰਗਰ ਦੇ ਵਪਾਰ ਵਿੱਚ ਨੇ ਜਾਂ ਕਿਸੇ ਵੀ ਬਿਜ਼ਨਸ ਵਿੱਚ ਨੇ, ਕਿ ਆਪਣੇ ਸੱਚਾਈ ਔਰ ਦਿਆਨਤਦਾਰੀ ਨੂੰ ਪੱਲੇ ਬੰਨ ਲੈਣ। ਹਦੀਸ ਆਉਂਦਾ ਕਿ ਝੂਠ ਬੋਲ ਕੇ ਕਸਮਾਂ ਖਾ ਕੇ ਤੁਹਾਡਾ ਮਾਲ ਤਾਂ ਵਿਕ ਜਾਏਗਾ ਪਰ ਉਹਦੇ 'ਚ ਬਰਕਤ ਨਹੀਂ ਹੋਵੇਗੀ। ਇਸ ਵਾਸਤੇ ਬਰਕਤ ਅਸਲ ਚੀਜ਼ ਹੈ ਜੀ। ਦੂਸਰਾ, ਮਾਲ ਦਾ ਵਿਕ ਜਾਣਾ ਕਾਮਯਾਬੀ ਨਹੀਂ। ਕਿਸੇ ਵੀ ਕੰਮ ਵਿੱਚ ਅੱਲਾਹ ਦੇ ਹੁਕਮ ਨੂੰ ਔਰ ਨਬੀ ਸੱਲੱਲਾਹੁ ਅਲੈਹਿ ਵਸੱਲਮ ਦੇ ਤਰੀਕੇ ਉੱਤੇ ਪੂਰਾ ਕਰ ਲੈਣਾ, ਇਸ ਦਾ ਨਾਂ ਕਾਮਯਾਬੀ। ਬੇਸ਼ੱਕ, ਤੁਹਾਡੇ ਵੀ ਗੁਜ਼ਾਰਿਸ਼ ਪਹਿਲੇ ਵੀਡੀਓ ਬਣਾਉਣ ਤੋਂ ਹੀ ਕੀਤੀ ਹੈ। ਕੋਈ ਸ਼ੱਕ ਸਾਰੇ ਭਰਾਵਾਂ ਨੂੰ, ਸਾਰੀ ਪੂਰੀ ਦੁਨੀਆ ਉੱਤੇ ਲੋਕ ਸੁਣਦੇ ਨੇ ਮਾਸ਼ਾਅੱਲਾ ਤੁਹਾਨੂੰ, 1 ਲੱਖ ਤੋਂ ਜ਼ਿਆਦਾ ਤੁਹਾਡੇ ਸਬਸਕ੍ਰਾਈਬਰਸ ਨੇ। ਸਭ ਨੂੰ ਮੈਂ ਮੈਸੇਜ ਦਿਆਂਗਾ, ਜੋ ਜਿਸ ਬਿਜ਼ਨਸ ਦੇ ਵਿੱਚ ਹੈ ਉਹ ਅੱਲਾਹ ਤੇ ਤਵੱਕਲ ਕਰੇ, ਜਿਹੜਾ ਵੀ ਕਾਰੋਬਾਰ ਕਰਦਾ ਹੈ। ਜੀ ਅੱਛਾ, ਅੱਲਾਹ ਤੇ ਤਵੱਕਲ ਕਰੇ, ਜਿਹੜਾ ਬੰਦਾ ਅੱਲਾਹ ਤੇ ਤਵੱਕਲ ਕਰਦਾ ਅੱਲਾਹ ਕਹਿੰਦੇ ਮੈਂ ਖੁਦ ਉਹਦੇ ਵਾਸਤੇ ਕਾਫੀ ਹੋ ਜਾ। ਚੱਲ ਕੇ ਜਾਣਾ ਜੀ, ਬਿਲਕੁਲ ਜੀ, ਬਿਲਕੁਲ। ਇੱਕ ਕਦਮ ਚੱਲੋ, ਅੱਲਾਹ ਤਾਲਾ 10 ਕਦਮ ਚੱਲਦਾ ਹੈ ਜੀ। ਅੱਲਾਹ ਪਾਕ ਸਾਰਿਆਂ ਨੂੰ ਅੱਲਾਹ ਪਾਕ ਹਦਾਇਤ ਦੇ। ਹਾਜੀ ਸਾਹਿਬ, ਕੀ ਤਾਰਫ ਹੈ ਜਨਾਬ ਦਾ? ਅਸਲਾਮੁ ਅਲੈਕੁਮ। ਮੇਰਾ ਨਾਮ ਮਜ਼ਰੂਫ ਵਾਲਾ ਜੀ। ਜੀ ਮੈਂ ਕਾਫੀ ਦਫ਼ਾ ਤੁਹਾਨੂੰ ਅੱਗੇ ਸੁਣਿਆ ਵੀ ਹੈ, ਦੇਖਿਆ ਵੀ ਹੈ ਜੀ। ਕੰਮ ਤੁਹਾਡਾ ਬਹੁਤ ਅੱਛਾ ਹੈ ਮਾਸ਼ਾਅੱਲਾ, ਦਿਆਨਤਦਾਰੀ ਨਾਲ ਕੰਮ ਕਰਦੇ ਹੋ ਹੈ ਜੀ। ਅੱਗੋਂ ਕੋਸ਼ਿਸ਼ ਭਾਈ ਰਹਿਣਾ ਵੀ ਕਿ ਕਿਆ ਜਿਹੜਾ ਕੰਮ ਕਰੋ ਨਾ ਇਮਾਨਦਾਰੀ ਨਾਲ ਤੇ ਅਵਰ ਚੀਜ਼ ਨੇ ਜੀ ਜੀ। ਕੀ ਰਿਸ਼ਤਾ ਹੈ ਜਨਾਬ ਦਾ? ਮੇਰੇ ਕਜ਼ਨ ਨੇ, ਭਾਈ ਵੀ ਨੇ ਤੇ ਚਾਚਾ ਜੀ ਵੀ, ਰਿਸ਼ਤੇ ਚਾਚਾ ਜੀ ਵੀ। ਅੱਛਾ ਅੱਛਾ, ਚਾਚਾ ਜੀ। ਅਸਲਾਮੁ ਅਲੈਕੁਮ ਬਜ਼ੁਰਗੋ, ਕੀ ਹਾਲ ਹੈ? ਸ਼ੁਕਰ ਤੁਹਾਡੇ ਬਜ਼ੁਰਗ ਨੇ। ਹੋਰ ਬਜ਼ੁਰਗੋ ਠੀਕ ਹੋ? ਕੰਮ ਠੀਕ ਹੈ ਸਾਡਾ? ਬੜੀ ਮਿਹਰਬਾਨੀ, ਇਹ ਬਜ਼ੁਰਗਾਂ ਦੀਆਂ ਦੁਆਵਾਂ ਨੇ। ਲਓ ਜੀ, ਅੱਲਾਹ ਪਾਕ ਸਾਰਿਆਂ ਭਰਾਵਾਂ ਨੂੰ ਜਿੱਥੇ ਜਿੱਥੇ ਵੀ ਸੁਣਦੇ ਹੋ ਪਏ, ਵਸਦੇ ਹੋ ਪਏ, ਅੱਲਾਹ ਪਾਕ ਤੁਹਾਨੂੰ ਸ਼ਾਦ ਰੱਖੇ, ਆਬਾਦ ਰੱਖੇ, ਜਿਸ ਇਲਾਕੇ ਵਿੱਚੋਂ, ਜਿਸ ਮੁਲਕ ਵਿੱਚੋਂ, ਜਿਸ ਖਿੱਤੇ 'ਤੇ ਵੀ ਬੈਠੇ ਹੋ, ਅੱਲਾਹ ਤਾਲਾ ਤੁਹਾਨੂੰ ਆਪਣੇ ਹਿਫਜ਼ੋ ਇਮਾਨ ਵਿੱਚ ਰੱਖੇ ਅਤੇ ਸਿਹਤ ਦੇ ਜੇ। ਜਿਤਨੇ ਵੀ ਭਰਾ ਪਰੇਸ਼ਾਨ ਨੇ, ਦੁਖੀ ਨੇ, ਤਕਲੀਫ ਵਿੱਚ ਨੇ, ਘਰੇਲੂ ਪਰੇਸ਼ਾਨੀਆਂ ਨੇ, ਹੋਰ ਮਾਮਲਾਤ ਨੇ, ਅੱਲਾਹ ਪਾਕ ਇਸ ਮਾਹੇ ਮੁਹਰਮ ਦਾ ਸਦਕਾ, ਅਹਿਲੇ ਬੈਤ ਦਾ ਸਦਕਾ, ਆਪ ਦੀ ਆਲ ਦਾ ਸਦਕਾ ਸਾਰਿਆਂ ਭਰਾਵਾਂ 'ਤੇ ਖਸੂਸੀ ਕਰਮ ਕਰੇ ਔਰ ਮੁਲਕੇ ਪਾਕਿਸਤਾਨ ਦੀ ਖੈਰ ਕਰੇ। ਅੱਲਾਹ ਪਾਕ ਇਸ ਪਾਕਿਸਤਾਨ ਦੇ ਮੁਲਕ ਦੇ ਜਿਤਨੇ ਵੀ ਅਦਰੂਨੀ ਜਾਂ ਬਰੂਨੀ ਦੁਸ਼ਮਣ ਹੈ ਨੇ, ਅੱਲਾਹ ਪਾਕ ਉਹਨਾਂ ਨੂੰ ਆਦੈਤ ਦੇ ਅਤੇ ਅੱਲਾਹ ਪਾਕ ਸਾਡੇ ਉੱਤੇ ਖਸੂਸੀ ਕਰਮ ਕਰੇ, ਬਿਲਖਸੂਸ ਪਾਕ ਆਰਮੀ 'ਤੇ। ਕੱਲ੍ਹ ਜਾਂ ਦੋ ਦਿਨ ਜਿਹੜੇ ਗੁਜ਼ਰੇ ਨੇ, 6 ਤਰੀਕ, ਇਹ ਸਾਡੀ ਕੌਮ ਨੂੰ ਫਖਰ ਦਾ ਦਿਨ ਜਿਹੜਾ ਗੁਜ਼ਰਿਆ, ਅੱਲਾਹ ਪਾਕ ਇਸੇ ਫਖਰ ਦੀ ਸਲਾਮਤੀ ਵਾਸਤੇ ਅੱਲਾਹ ਪਾਕ ਸਾਨੂੰ ਕਾਇਮ ਰੱਖੇ, ਦਾਇਮ ਰੱਖੇ। ਸਾਰੀ ਦੁਨੀਆ ਸੁਣਦੀ ਹੈ ਵੀ, ਸਾਰਿਆਂ ਭਰਾਵਾਂ ਦਾ ਸ਼ੁਕਰੀਆ। ਅਗਲੀ ਵੀਡੀਓ ਦੇ ਨਾਲ ਫਿਰ ਮੁਲਾਕਾਤ ਕਰਾਂਗੇ। ਅੱਲਾਹ ਸੋਹਣੇ ਦੇ ਹਵਾਲੇ, ਰੱਬ ਰੱਖਾ ਜੀ। ਪਾਕਿਸਤਾਨ ਜ਼ਿੰਦਾਬਾਦ।